तो बहुत ही सत्कारयोग किसान साथियों, थोड़ा साडे यूट्यूब चैनल उत्तम खेती पंजाब दे विच स्वागत है। मैं डॉक्टर अमीत सिंह, जिला सिखलाई अफसर गुरदासपुर। जिवें कि तुहानू पता ही है कि असीं वख-वख समें ते वख-वख विषयां नाल संबंधित जानकारी तुहाडे तक पहुँचाउंदे रहिंदे हां, तां जो तुसीं उह जानकारी अपनी खेतीबाड़ी दे विच लागू करके अपने खेती लागत खर्चे घटा सको ते अपनी आमदन दे विच वाधा कर सको। अज का साडा विषय रहेगा कि झोने की फसल के कीड़े मकौड़ियों की रोकथाम किवें करनी है। सो किसान साथियों, जिवें कि आप सारे जानते हैं कि इस वेले बरसात का मौसम चल रहा, बरसात के टैंपरेचर भी थोड़ा लो हो जाता, 30-35 डिग्री रह जाता, तो ये ह्यूमिडिटी जी नमी भी जी बहुत ज़्यादा हो जाती है हवा के। जोड़ा मौसम आ ये कीड़े मकौड़िया बीमारियों के बहुत ज़्यादा अनुकूल हों, जिस तरह कि सू खर्चा रहा कि कुछ न किसी न किसी वेले जोड़ा वा वो बीमारियां या कीड़े मकौड़े जोड़े ने वो हमला कर सकते हैं। सो आप देखते हैं कि इस वेले झोने की फसल तो बासमती की फसल जी कि इस वे लग चुकी है, लवाई हो चुकी है, वो उत्ते किसी भी किस्म का जोड़ा वा कीड़ा मकौड़ा इस वे नहीं है। क्योंकि जेकर देखिए तो आप दसंबर अगस्त 15 अगस्त 15-20 अगस्त के तो बाद जो वा सा झोने की फसल के देखिए तो 93 पैनी जी वो मौसम के शुरू हो जाती है। तो उदो दौरान जोड़ा वा सा बहुत सारिया जड़िया मकड़ियां ने जिन्हों आप स्पाइडर कह दें, मकड़ियाँ बहुत सारा जड़िया ने साडे झोने के खेतों के आ जाए ने, वो लगभग 15-10-15 अगस्त के बाद ही आदि ने। पर इस तरह इस बार देखे गए कई थावान के उत्ते कुछ साढ़े जिमीदार ने किसान वीर ने फोटो भी साझी की ने कि वो जी पोजिशन जी हालात जोड़े ने जो कि धुंद पी तरेल पी तो वो इस वे लगभग जी बन चुकी है। सो यदा मतलब कि असी इस वे कितना कितने जोड़ा वा कोई कीड़ा मकौड़ा या बीमारी का हमला जोड़ा वा हो सकता। सो इस जोड़ा वा ही लगातार जोड़े ने वो जो भी कीड़े मकौड़े झोने बीमारी झोने की फसल के अटैक कर रहे हैं वो एक एक करके जो वीडियो साझी करांगे ता जो जी डिटेल आप जो वा उस कीड़े मकौड़े बारे जोड़ा वा वो आप गल कर सकी। सो अज ही जी आप गलबात करांगे वो हैगी है कि राइस हिस्पा जी कंडियाली भूडी होंगी है जी कि आम करके बासमती की फसल में आती है। तो मैं एक गल होर इतने करना चाहूँगा कि इस वे कुछ किसानों वालों जोड़े ने वो पहली दूजी या तीजी डोज जी पाई जा रही है, तो कुछ अन अधिकारित गैर सिफारिशुदा कीटनाशक खास करके जी दानेदार कीटनाशक है वह भी पाई जा रही है। उन्होंने ये भरम हों कि अं पता नहीं वो इस कीटनाशक के पाँव के नाल कोई बीमारी या कीड़ा मकौड़ा नहीं आएगा, पर तुम देखो कि अगले 15-20 दिन तक या महीने तक जोड़ा वा वो जी जो आप देखिए तो किसी किस्म का भी कोई कीड़ा मकौड़ा नहीं है। जे आप हूँ वो पावे तो फिर आड़ी क्योंकि जी हरेक कोई भी जी कीटनाशक वह असर जोड़ा वा वो 10 तो 15 दिन ही होंगे, तो जे वो 10-15 दिनों के नहीं आऊगा तो कोई वो जोड़ा वा वो अभी आम करके दुकानदार या कोई आंढ़ी गुंढ़ी कह देंगे भी तुम दवाई पाई ही, जो अपना भरम हूँ भी आप दवाई पाई तो नहीं आया। पर बहुत सारे तो किसान देखते भी इस वे मौसम जी मौसम के हिसाब न कि भी जोड़ा वा वो किसी किस्म की कोई कीड़ा मकौड़ा या बीमारी नहीं हैगी। सो इस करके भी बेनती यही है कि आप किसी भी किस्म का कीटनाशक जोड़े ने वो खाद में रला के झोने की फसल या बासमती फसल में ना पाइए। सो सानू ख्याल जरूर ख्याल रखना की जरूरत, क्योंकि खर्चे खेती लागत खर्चे वधे आ पर साड़ी जी आमदन जी घट जाती है। सो मैं आप अज गल करांगे कि कंडियाली भूडी जी आम करके बासमती की फसल में होंगी है वो आप रोकथाम संयुक्त रोकथाम किवें करनी है, सर्वपक्षी रोकथाम किवें करनी है। सो ये जी किसान भीरों जी कंडियाली भूडी आम करके जो देखिए तो साढ़े पंजाब के कुछ बासमती वाले इलाके जोड़े ने गुरदासपुर अमृतसर हो गया उत्थे काफ़ी आँदी सी, पर हुण लगभग पंजाब दे विच कितना कितने दिखाई दी है जिहड़ी कि आड़ी बासमती का ज झोने कई बार झोने के भी जोड़ा वा वो नुकसान कर जाती है। सो जेकर देखिए तो ये आम करके जी अं झोना ज कणक लाने जी वटा के उत्ते जोड़े राह ने पे ने जी खाला ने नदीन घा बहुत हों उसते आंडे दे के उसते पलती है, उतों फिर ये जी सुंडी आ भूडी जी
ਜਿਹਨੂੰ ਆਪਾਂ ਹਰਾਈਸਿਸ ਪਾ ਕਹਿ ਦਿੰਦੇ ਹਾਂ, ਇਹ ਉੱਥੋਂ ਮਾਈਗ੍ਰੇਸ਼ਨ ਕਰਕੇ ਅਤੇ ਉਹ ਝੋਨੇ ਜਾਂ ਬਾਸਮਤੀ ਦੀ ਫਸਲ ਦੇ ਉੱਪਰ ਜਾਂਦੀ ਹੈ ਅਤੇ ਜਿਹਦੇ ਨਾਲ ਉਹ ਨੁਕਸਾਨ ਕਰਦੀ ਹੈ। ਇੱਕ ਜਿਹੜੀ ਆਪਾਂ ਜਿਹੜੀ ਮੈਂ ਪਹਿਲੀ ਗੱਲ ਕੀਤੀ ਕਿ ਜਿਹੜੀ ਯੂਰੀਆ ਦੀ ਵਰਤੋਂ ਜਿਹੜੀ ਆ ਉਹ ਬਹੁਤ ਸੰਕੋਚ ਵੀ ਕਰਨੀ ਚਾਹੀਦੀ ਹੈ ਇਸ ਵੇਲੇ, ਕਿਉਂਕਿ ਜਿੰਨੀ ਸਿਫਾਰਿਸ਼ ਕੀਤੀ ਗਈ ਆ ਉਨੀ ਹੀ ਕਰਨੀ ਚਾਹੀਦੀ ਹੈ। ਜੇ ਅਸੀਂ ਵੱਧ ਯੂਰੀਆ ਦੀ ਵਰਤੋਂ ਕਰਾਂਗੇ ਤਾਂ ਫਿਰ ਇਹ ਭੁੰਡੀ ਜਿਹੜੀ ਆ ਇਹ ਉੱਥੇ ਵੀ ਨੁਕਸਾਨ ਕਰੇਗੀ ਜਿੱਥੇ ਆਪਾਂ ਵੱਧ ਯੂਰੀਆ ਦੀ ਵਰਤੋਂ ਕੀਤੀ ਹੋਏਗੀ। ਸੋ ਜੇਕਰ ਬਾਸਮਤੀ ਦੀ ਫਸਲ ਕਰੀਏ ਤਾਂ ਇਹਦੇ ਵਿੱਚ ਬਹੁਤੀ ਜਿਹੜੀ ਆ ਬਾਸਮਤੀ ਜਿਹੜੀ ਆ ਉਹ 11-21 ਹੀ ਕਿਸਾਨਾਂ ਵੱਲੋਂ ਲਗਾਈ ਗਈ ਆ, ਅਤੇ ਜਾਂ ਜਿਹੜੀ ਉਸ ਤੋਂ ਬਾਅਦ ਜਿਹੜੀ 1847 ਆ 1692 ਆ ਇਹ ਕੁਛ ਫਾਰਮਰ ਵੱਲੋਂ ਲਗਾਈ ਗਈ ਆ, 1509 ਵੀ ਲਗਾਈ ਗਈ ਆ, CSE 30 ਜਿਹੜੀ ਆ ਉਹ CSR 30 ਜਿਹੜੀ ਆ ਉਹ ਘੱਟ ਜਿਹੜੀ ਆ ਉਹ ਲਗਾਈ ਗਈ ਆ। ਸੋ ਜੇਕਰ ਦੇਖੀਏ ਤਾਂ ਆਪਾਂ ਜਿਹੜੀ ਆ ਪੰਜਾਬ ਨੰਬਰ 7-5 ਉਸਾ ਬਾਸਮਤੀ ਨੰਬਰ 11-21-17-18-16-37 ਇਹ ਕਿਸਮਾਂ ਦੇ ਵਿੱਚ 36 ਕਿਲੋ ਯੂਰੀਆ ਜਿਹੜੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਉਹ ਸਿਫਾਰਿਸ਼ ਕੀਤੀ ਗਈ ਆ। ਅਤੇ ਜਿਹੜੀ 1509 ਵਰਾਇਟੀ ਆ ਪੂਸਾ 1509 ਕਿਸਮ ਆ ਉਹਦੇ ਵਿੱਚ 53 ਕਿਲੋ ਜਿਹੜੀ ਆ ਉਹਨੂੰ ਸਿਫਾਰਿਸ਼ ਕੀਤੀ ਗਈ ਆ। ਸੋ ਇਹਨੂੰ ਪਾਉਣ ਦਾ ਵੀ ਇਹ ਹੈ ਕਿ ਜਿਹੜੀ ਤੀਜੇ ਅਤੇ ਅੱਧੀ ਜਿਹੜੀ ਹੈ ਤੀਜੇ ਹਫ਼ਤੇ ਅਤੇ ਅੱਧੀ ਜਿਹੜੀ ਆ ਉਹ 6ਵੇਂ ਹਫ਼ਤੇ ਜਿਹੜੀ ਪਾਉਣੀ ਹੁੰਦੀ ਆ, ਪਰ ਬਹੁਤ ਸਾਰੇ ਕਿਸਾਨਾਂ ਵੀ ਜਦੋਂ ਦੇਖਿਆ ਗਿਆ ਕਿ ਉਹ ਪਹਿਲਾਂ ਹੀ ਪਾ ਦਿੰਦੇ ਆ ਅਤੇ ਇੱਕ ਵੱਧ ਵੀ ਪਾ ਦਿੰਦੇ ਆ, ਕਈ ਵਾਰੀ ਤਾਂ ਬਸ 2-2-3-3 ਬੋਰੀਆਂ ਜਿਹੜੀਆਂ ਨੇ ਉਹ ਬਾਸਮਤੀ ਦੇ ਵਿੱਚ ਚੱਲ ਜਾਂਦੀ ਆ, ਜਿਹਦੇ ਨਾਲ ਹੱਡੀ ਜਿਹੜੀ ਆ ਉਹ ਬਹੁਤ ਸਾਰੀ ਜਿਹੜੀ ਬਿਮਾਰੀਆਂ ਜਿਹੜੀਆਂ ਨੇ ਕੀੜੇ ਮਕੌੜੇ ਜਿਹੜੇ ਨੇ ਉਹ ਫਿਰ ਹਮਲਾ ਕਰਦੇ ਨੇ ਅਤੇ ਫਿਰ ਉਹ ਜਿਹੜੀ ਆ ਉਹਨੂੰ ਰੋਕਥਾਮ ਲਈ ਵੀ ਸਾਡੇ ਖਰਚਾ ਵੱਧਦਾ ਵਾ। ਇੱਕ ਬਰਸਾਤਾਂ ਜਦੋਂ ਜ਼ਿਆਦਾ ਹੁੰਦੀ ਜਿਹਦੇ ਨਾਲ ਐਤਕੀ ਜਿਹੜੀ ਬਰਸਾਤ ਜਿਹੜੀ ਕਾਫੀ ਹੋਈ ਆ ਅਤੇ ਇਹਦਾ ਵੀ ਕੁਛ ਨੀਵੇਂ ਇਲਾਕੇ ਜਿਹੜੇ ਨੇ ਜਿੱਥੇ ਪਾਣੀ ਖੜ੍ਹ ਜਾਂਦਾ ਵਾ ਉੱਥੇ ਵੀ ਇਹਦਾ ਜਿਹੜਾ ਵਾ ਜਿਹੜਾ ਅਟੈਕ ਹੁੰਦਾ ਜਿਹੜਾ ਵਾ ਉਹ ਕਾਫੀ ਚਾਂਸਿਸ ਜਿਹੜੇ ਨੇ ਉਹ ਰਹਿੰਦੇ ਨੇ। ਖਾਸ ਕਰਕੇ ਜੇਕਰ ਦੇਖੀਏ ਤਾਂ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਦੇਖੀਏ ਤਾਂ ਸਾਡਾ ਜਿਹੜਾ ਵਾ ਦੀਨਾਨਗਰ ਦਾ ਬਾਈਪਾਸ ਜਿਹੜਾ ਜਾਂਦਾ ਵਾ ਉਹਦੇ ਆਲੇ ਦੁਆਲੇ ਦੇਖੀਏ ਤਾਂ ਬਾਸਮਤੀ ਕੁਛ ਪਿਛਲੇ ਥਾਵਾਂ ਦੇਖਿਆ ਗਿਆ ਕਿ ਉੱਥੇ ਕਾਫੀ ਜਿਹੜਾ ਵਾ ਇਸ ਕੀੜੇ ਦਾ ਜਿਹੜਾ ਹਮਲਾ ਹੁੰਦਾ ਵਾ, ਬਾਕੀ ਸਭ 'ਤੇ ਹੁੰਦਾ ਵਾ ਪਰ ਉੱਥੇ ਜ਼ਿਆਦਾ ਹੁੰਦਾ। ਤੋ ਇਹ ਜਿਹੜੀ ਪ੍ਰੋਬਲਮ ਰਹਿੰਦੀ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਆ, ਪਰ ਸਾਨੂੰ ਜਿਹੜਾ ਵਾ ਉਸ ਪ੍ਰਤੀ ਜਿਹੜਾ ਵਾ ਉਹ ਸਾਨੂੰ ਸੁਚੇਤ ਰਹਿਣਾ ਚਾਹੀਦਾ। ਹੁਣ ਇਹ ਵੀ ਕਰੀਏ ਕਿ ਪਹਿਚਾਣ ਕਿਵੇਂ ਕਰ ਸਕਦੇ ਹਾਂ ਕਿ ਇਹ ਕੀ ਟਿੰਡੇ ਵਾਲੀ ਭੁੰਡੀ ਹੈ ਜਾਂ ਜਿਹੜੀ ਆਪਾਂ ਰਾਈਸਿਸ ਪਾ ਕਹਿੰਦੇ ਹਾਂ ਉਹੀ ਹੈ। ਸੋ ਇੱਥੇ ਦੇਖਿਆ ਜਾਵੇ ਤਾਂ ਅਸੀਂ ਜਿਹੜੀ ਇਹ ਜਿਹੜੇ ਕੀੜਾ ਵਾ ਇਹਦੇ ਬੱਚੇ ਵੀ ਅਤੇ ਇਹਦੇ ਜਵਾਨ ਕੀੜੇ ਵੀ ਇਹ ਦੋਵੇਂ ਜਿਹੜੇ ਨੇ ਉਹ ਇਹਦਾ ਨੁਕਸਾਨ ਬਾਸਮਤੀ ਦਾ ਨੁਕਸਾਨ ਕਰਦੇ ਆ। ਸੋ ਇਹਦੇ ਜਿਹੜੇ ਬੱਚੇ ਹੁੰਦੇ ਆ ਇਹ ਤੁਸੀਂ ਤੁਹਾਨੂੰ ਜਿੱਦਾਂ ਪਹਿਲਾਂ ਕੀਤੀ ਹੈ ਕਿ ਇਹਦੀ ਜਿਹੜੀ ਟਿੰਡੇ ਵਾਲੀ ਭੁੰਡੀ ਹੁੰਦੀ ਆ ਇਹ ਆਂਡੇ ਦਿੰਦੀ ਆ ਬਾਹਰ ਜਿਹੜੀ ਤੁਹਾਡੇ ਘਾਹ ਦੇ ਘਾਹ ਅਲਟਰਨੇਟ ਹੋਸਟ ਹੈ ਇਹਦਾ ਅਤੇ ਉੱਥੇ ਦਿੰਦੀ ਆਂਡੇ, ਉੱਥੋਂ ਆਂਡੇ ਦੇ ਕੇ ਜਿਹੜੀ ਭੁੰਡੀ ਜਿਹੜੀ ਆ ਫਿਰ ਜਿਹੜੀ ਸਾਡੀ ਬਾਸਮਤੀ ਦੇ ਵਿੱਚ ਜਾਂਦੀ ਆ ਅਤੇ ਉਹਦੇ ਵਿੱਚ ਜਿਹੜੇ ਬੱਚੇ ਹੁੰਦੇ ਆ ਉਹਦੇ ਗਰਭ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਜਿਹੜੇ ਪੱਤਿਆਂ ਦੇ ਜਿਹੜਾ ਪੱਤਿਆਂ ਦੇ ਵਿੱਚ ਦਾਖਲ ਹੋ ਕੇ ਅੰਦਰ ਟਨਲ ਬਣਾ ਕੇ ਸੁਰੰਗਾਂ ਬਣਾ ਕੇ ਉਹਦੇ ਵਿੱਚ ਉਹਨੂੰ ਹਰਾਮਾ ਦਾ ਜਿਹੜਾ ਵਾ ਉਹ ਖਾ ਲੈਂਦੀ ਆ, ਹਰਾਮਾ ਦਾ ਖਾਂਦੀ ਆ ਅਤੇ ਉਹਦਾ ਜਿਹੜਾ ਵਾ ਜਿਹੜੀ ਉਹਦੇ ਵਿੱਚ ਥੱਲੇ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਕਾਫੀ ਜੇਕਰ ਜੇ ਬਹੁਤ ਜ਼ਿਆਦਾ ਹਮਲਾ ਹੋਵੇ ਤਾਂ ਉਹ ਦੂਰੋਂ ਜਿਹੜਾ ਚਿੱਟਾ ਦਿਖਾਈ ਦੇਊਗਾ। ਸੋ ਇਸੇ ਤਰ੍ਹਾਂ ਜੇਕਰ ਅਸੀਂ ਦੇਖੀਏ ਤਾਂ ਜਿਹੜੀ ਜਵਾਨ ਭੁੰਡੀ ਆ ਜਿਹੜੀ ਕਾਲੇ ਰੰਗ ਦੀ ਉਹਦੇ ਵਿੱਚ ਕੰਡੇ ਕੰਡੇ ਹੁੰਦੇ ਆ, ਕਾਲੇ ਰੰਗ ਦੀ ਹੋਏਗੀ ਉਹਦੇ ਵਿੱਚ ਕੰਡੇ ਕੰਡੇ ਹੋਏਗੀ ਅਤੇ ਉਹ ਪੱਤਿਆਂ ਉੱਪਰ ਬਹੁਤ ਜ਼ਿਆਦਾ ਹੋਏਗੀ। ਸੋ ਉਹ ਜਿਹੜੀ ਭੁੰਡੀ ਜਿਹੜੀ ਆ ਉਹ ਬਾਹਰੋਂ ਜਿਹੜੀ ਆ ਪੱਤਿਆਂ ਦੇ ਬਾਹਰੋਂ ਜਿਹੜੀ ਆ ਉਹ ਹਰਾ ਮਾਦਾ ਜਿਹੜੀ ਖਾਂਦੀ ਆ ਅਤੇ ਉਹਦੇ 'ਤੇ ਜਿਹੜੀਆਂ ਪੈਰਲ ਜਿਹੜੀਆਂ ਜਿਹੜੀ ਤੁਹਾਡੀਆਂ ਉਹਦੇ ਬੀਨਸ ਹੁੰਦੀਆਂ ਜਿਹੜੀਆਂ ਨਾਲੀਆਂ ਹੁੰਦੀਆਂ ਨੇ ਉਹਦੇ ਵਿੱਚੋਂ ਦੇ ਵਿਚਕਾਰ ਪੈਰਲ ਜਿਹੜੀਆਂ ਨੇ ਉਹ ਝੀਟਾਂ ਪਾ ਦਿੰਦੀ ਆ। ਸੋ ਇਸ ਤਰ੍ਹਾਂ ਜਿਹੜਾ ਵਾ ਉਹ ਜਿਹੜੀ ਸਾਨੂੰ ਦੂਰੋਂ ਦਿਖੂਗਾ ਕਿ ਉਹ ਜਿਹੜਾ ਸੜਿਆ ਹੋਇਆ ਕੁਛ ਪਾਰਟ ਜਿਹੜਾ ਧੌੜੀ ਦੇ ਵਿੱਚ ਹੋਏਗਾ ਅਤੇ ਉਹ ਸਾਨੂੰ ਜਿਹੜਾ ਦੂਰੋਂ ਦਿਖੇਗਾ ਕਿ ਇਹਦੇ ਵਿੱਚ ਜਿਹੜੀ ਆ ਉਹ ਭੁੰਡੀ ਜਿਹੜੀ ਆ ਉਹ ਅਟੈਕ ਕਰ ਚੁੱਕੀ ਆ। ਸੋ ਇਹਦੇ ਵਿੱਚ ਸਾਨੂੰ ਲਾਗੇ ਜਾ ਕੇ ਕਿਸ ਖੇਤ ਦੇ ਵਿੱਚ ਲਾਗੇ ਜਾ ਕੇ ਦੇਖਣਾ ਚਾਹੀਦਾ ਕਿ ਉਹਦੇ ਵਿੱਚ ਜਿਹੜਾ ਅਟੈਕ ਜ਼ਿਆਦਾ ਹੋਇਆ ਵਾ ਤਾਂ ਫਿਰ ਸਾਨੂੰ ਜਿਹੜੀ ਉਹਦੀ ਰੋਕਥਾਮ ਜਿਹੜੀ ਕਰਨੀ ਚਾਹੀਦੀ ਆ। ਇਹਦੇ ਵਿੱਚ ਰੋਕਥਾਮ ਕਰਨ ਲਈ ਇੱਕ ਤਾਂ ਪਹਿਲੀ ਸਿਫਾਰਿਸ਼ ਹੈ ਕਿ ਯੂਰੀਆ ਖਾਦ ਦੀ ਵਰਤੋਂ ਜਿੰਨੀ ਆਪਾਂ ਸਿਫਾਰਿਸ਼ ਕੀਤੀ ਗਈ ਉਨੀ ਹੀ ਕਰੀਏ, ਜਿੰਨੀ ਸਿਫਾਰਿਸ਼ ਕੀਤੀ ਉਨੀ ਕਰੀਏ, ਉਸ ਤੋਂ ਵੱਧ ਨਾ ਕਰੀਏ। ਜੇਕਰ ਵੱਧ ਕਰਾਂਗੇ ਤਾਂ ਉਹ ਜਿਹੜੀ ਤੁਹਾਡੀ ਸਮੱਸਿਆ ਜਿਹੜੀ ਆ ਉਹ ਵਧੇਗੀ। ਸੋ ਇਹ ਜੇਕਰ ਬਾਸਮਤੀ ਆਪਾਂ ਜਦੋਂ ਪਹਿਲੀ ਵਿੱਚ ਖੇਤ ਵਿੱਚ ਲਵਾਈ ਕਰਦੇ ਹਾਂ ਅਤੇ ਕਈ ਵਾਰ ਦੇਖਦੇ ਹਾਂ ਕਿ ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਉੱਪਰਲੀ ਜਿਹੜੀ ਪੱਤੇ ਆ ਉਹਦੇ ਵਿੱਚ ਵੀ ਹੁੰਦਾ, ਉਹਨੂੰ ਆਪਾਂ ਰਿਮੂਵ ਕਰਨ ਵਾਸਤੇ ਉਹਦੇ ਉੱਪਰੋਂ ਪੱਤੇ ਜਿਹੜੇ ਕੱਟ ਕੇ ਜੇ ਬਾਸਮਤੀ ਲਵਾਈ ਕਰੀਏ ਤਾਂ ਉਹਦੇ ਨਾਲ ਬਹੁਤ ਸਾਰੇ ਆਂਡੇ ਜਿਹੜੇ ਨੇ ਉਹ ਜਿਹੜੇ ਆਂਡੇ ਜਿਹੜੇ ਛੋਟੇ ਛੋਟੇ ਜਿਹੜੇ ਉਹਦੇ ਬੱਚੇ ਨੇ ਉਹ ਕਾਫੀ ਜਿਹੜੇ ਹਮਲਾ ਜਿਹੜਾ ਹੈ ਉਹ ਖਤਮ ਹੋ ਜਾਂਦੇ ਆ। ਸੋ ਇਹਦੇ ਵਿੱਚ ਇੱਕ ਕੁਦਰਤੀ ਵੀ ਜਿਹੜਾ ਵਾ ਉਹ ਇੱਕ ਕੁਦਰਤ ਵੱਲੋਂ ਵੀ ਜਿਹੜਾ ਇਹਦੀ ਰੋਕਥਾਮ ਲਈ ਕਿ ਜਿਹੜਾ ਵਾ ਸਾਡੇ ਝੋਨੇ ਦੇ ਖੇਤਾਂ ਦੇ ਵਿੱਚ ਹੀ ਉਹ ਕੁਛ ਕੀੜੇ ਜਿਹੜੇ ਆ ਛੱਡੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਛੋਟੀ ਜਿਹੜੀ ਆ ਉਹ ਭੁੰਡੀ ਛੋਟੀ ਜਿਹੜੀ ਆ ਉਹ ਭੁੰਡੀ ਹੁੰਦੀ ਹੈ ਜਿਹੜੀ ਕਿ
ਜਿਹਨੂੰ ਆਪਾਂ ਸਮਾਲ ਵਾਸਪ ਵੀ ਕਹਿ ਦਿੰਦੇ ਹਾਂ, ਉਹ ਵੀ ਜਿਹੜੀ ਇਹਦੇ ਆਂਡੇ ਅਤੇ ਜਿਹੜਾ ਇਹਦਾ ਲਾਰਵਾ ਵਾ, ਇਹ ਜਿਹੜੇ ਜਿਹੜੇ ਗਰਬਸ ਆ ਉਹਨਾਂ ਨੂੰ ਖਾ ਜਾਂਦੀ ਆ। ਸੋ ਉਹ ਦੇਖਿਆ ਹੋਇਆ ਕਿ ਜਿਹੜੇ ਆਮ ਕਰਕੇ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਦੀ ਵੀ ਨੁਕਸਾਨ ਕਰਦੀ ਆ, ਉਹ ਇਸ ਤਰ੍ਹਾਂ ਦੇ ਮਤਲਬ ਕਿ ਜਿਹੜੀਆਂ ਛੋਟੀਆਂ ਭੂੰਡੀਆਂ ਹੁੰਦੀਆਂ ਜਿਹੜੀ ਕਿ ਇਹਨਾਂ ਦੇ ਬੱਚਿਆਂ ਇਹਦੇ ਬੱਚਿਆਂ ਅਤੇ ਇਹਨਾਂ ਦੇ ਆਂਡਿਆਂ ਨੂੰ ਖਾ ਜਾਂਦੀ ਆ। ਇਸੇ ਤਰ੍ਹਾਂ ਇੱਕ ਝੋਨੇ ਦੇ ਖੇਤਾਂ ਦੇ ਵਿੱਚ ਰੀਡੋਵਿਡ ਬੈਗਸ ਹੁੰਦੀਆਂ ਨੇ, ਉਹ ਵੀ ਇੱਕ ਭੁੰਡੀ ਟਾਈਪ ਹੀ ਹੁੰਦੀ ਆ ਜਿਹੜੀ ਕਿ ਉਹ ਜਵਾਨ ਕੀੜਿਆਂ ਨੂੰ ਖਾਂਦੀ ਹੈ। ਸੋ ਉਹ ਵੀ ਜਿਹੜੀ ਇਸ ਜਿਹੜੀ ਸਾਡੀ ਇਸ ਨੂੰ ਕੰਟਰੋਲ ਕਰਨ ਵਿੱਚ ਸਹਾਇਤਾ ਕਰਦੀ ਆ, ਬਸ਼ਰਤੇ ਕਿ ਆਪਾਂ ਜਿਹੜੀਆਂ ਉਹ ਜ਼ਰੂਰਤ ਤੋਂ ਬਗੈਰ ਜਿਹੜੀ ਨੇ ਆਪਾਂ ਜਦੋਂ ਆਪਾਂ ਜ਼ਰੂਰਤ ਆ ਉਸ ਤੋਂ ਉਦੋਂ ਹੀ ਕੀਟਨਾਸ਼ਕ ਦੀ ਸਪਰੇਅ ਕੀਤੀ ਹੋਵੇ। ਜੇ ਆਪਾਂ ਅਨਸੈਸਰੀ ਕਰਾਂਗੇ ਤਾਂ ਇਹ ਜਿਹੜੇ ਸਾਡੇ ਮਿੱਤਰ ਕੀੜੇ ਆ ਇਹ ਜਿਹੜੇ ਆ ਉਹ ਮਰ ਜਾਣਗੇ। ਸੋ ਜੇਕਰ ਸਾਡੀ ਹੁਣ ਅਟੈਕ ਜੇ ਹਮਲਾ ਜ਼ਿਆਦਾ ਵੱਧਦਾ ਵਾ ਵੀ ਕਾਫੀ ਕੰਟਰੋਲ ਤੋਂ ਬਾਹਰ ਹੋ ਜਾਂਦਾ ਵਾ ਤਾਂ ਫਿਰ ਅਸੀਂ ਉੱਥੇ ਜਿਹੜਾ ਵਾ 800 ਮਿਲੀਲੀਟਰ ਜਿਹੜੀ ਕੁਇਨਲ ਫੋਸ ਆ, ਇੱਕ ਅਲੱਗ ਜਿਹਨੂੰ ਕਹਿ ਦਿੰਦੇ ਹਾਂ ਉਹ ਬ੍ਰਾਂਡ ਵੀ ਹੁੰਦਾ, ਬਾਕੀ ਬਹੁਤ ਸਾਰੇ ਬ੍ਰਾਂਡ ਹੁੰਦੇ ਆ, 800 ML ਕੁਇਨਲ ਫੋਸ ਜਿਹੜੀ ਆ ਉਹ 25 AC ਦੀ ਆ, ਪ੍ਰਤੀ ਏਕੜ ਦਾ ਆਪਾਂ ਛਿੜਕਾਅ ਕਰ ਸਕਦੇ ਹਾਂ। ਛਿੜਕਾਅ ਕਰਨ ਵੇਲੇ ਇਹ ਖਿਆਲ ਰੱਖਣਾ ਕਿ ਅਸੀਂ ਜਿਹੜੀ ਸਾਡੀ ਨੋਜ਼ਲ ਆ ਉਹ ਗੋਲ ਹੋਵੇ, ਨੋਜ਼ਲ ਗੋਲ ਰੱਖਣੀ ਆ। ਅਮਰ ਕਿਸਾਨ ਵੀਰਾਂ ਵੱਲੋਂ ਕੱਟ ਵਾਈਜ਼ ਨੋਜ਼ਲ ਹੀ ਜਿਹੜੀ ਆ ਉਹ ਸਪਰੇਅ ਪੰਪ ਦੇ ਉੱਤੇ ਲਗਾਈ ਜਾਂਦੀ ਆ ਅਤੇ ਉਹਦੇ ਨਾਲ ਹੀ ਜਿਹੜੀ ਅਸੀਂ ਜਿਹੜੀ ਆਪਾਂ ਛਿੜਕਾਅ ਕਰਦੇ ਹਾਂ, ਜਿਹਦੇ ਨਾਲ ਜਿਹੜਾ ਵਾ ਜਿਹੜਾ ਉਹਦੀ ਜਿਹੜੀ ਆ ਰੋਕਥਾਮ ਕਰਨੀ ਜਿਹੜੀ ਆ ਬੜੀ ਜਿਹੜੀ ਆ ਉਹ ਨਾਮੁਮਕਿਨ ਹੋ ਜਾਂਦੀ ਆ, ਕਿਉਂਕਿ ਉਹਦਾ ਜਿਹੜਾ ਵਾ ਪ੍ਰੋਪਰ ਜਿਹੜੀ ਉਹਦੀ ਦਵਾਈ ਜਿਹੜੀ ਆ ਜਿਹੜੀ ਕੀਟਨਾਸ਼ਕ ਆ ਉਹ ਉਸ ਦੇ ਜਿਹੜਾ ਵਾ ਸੁੰਡੀ ਦੇ ਉੱਤੇ ਨਹੀਂ ਪੈਂਦੀ ਜਿਹਦੇ ਨਾਲ ਉਹ ਮਰਦੀ ਨਹੀਂ ਹੈਗੀ। ਸੋ ਇਸ ਕਰਕੇ ਇਹਦੇ ਵਿੱਚ ਜਿਹੜਾ ਵਾ ਉਹ ਆਪਾਂ ਗੋਲ ਨੂੰ ਵਰਤਣੀ ਆ ਅਤੇ ਗੋਲ ਨੂੰ ਜਿਹਦੇ ਨਾਲ ਹੁੰਦਾ ਕਿ ਫੁਹਾਰ ਬਹੁਤ ਬਰੀਕ ਬਣ ਜਾਂਦੀ ਆ ਅਤੇ ਉਹਦਾ ਜਿਹੜਾ ਜਿਹੜਾ ਉਹਦੀ ਐਫੀਸ਼ੀਐਂਸੀ ਆ ਬਹੁਤ ਵੱਧ ਜਾਂਦੀ ਆ। ਸੋ ਇਸ ਕਰਕੇ ਇਹਦੀ ਜਿਹੜੀ ਆ ਪਾਣੀ ਜਿਹੜਾ ਇੱਕ ਤਾਂ ਆਪਾਂ 100 ਤੋਂ 150 ਲੀਟਰ ਪਾਣੀ ਜਿਹੜਾ ਵਾ ਉਹ ਲਾਉਣਾ ਵਾ ਪ੍ਰਤੀ ਏਕੜ ਦੇ ਹਿਸਾਬ ਨਾਲ। ਸੋ ਆਪਾਂ ਇਹ ਕਰਕੇ ਅਤੇ ਆਪਾਂ ਇਹਦੀ ਜਿਹੜੀ ਆ ਜਿਹੜੀ ਕੰਡਿਆਲੀ ਭੁੰਡੀ ਜਿਹੜੀ ਆ ਇਹਦੀ ਆਪਾਂ ਜਿਹੜੀ ਰੋਕਥਾਮ ਕਰ ਸਕਦੇ ਹਾਂ। ਜੇਕਰ ਫਿਰ ਵੀ ਤੁਹਾਨੂੰ ਕੋਈ ਜਾਣਕਾਰੀ ਹੋਰ ਜਾਣਕਾਰੀ ਚਾਹੀਦੀ ਹੁੰਦੀ, ਕੋਈ ਪ੍ਰੋਬਲਮ ਆਉਂਦੀ ਆ ਤਾਂ ਫਿਰ ਅਸੀਂ ਆਪਣੇ ਲਾਗਲੇ ਖੇਤੀਬਾੜੀ ਦਫ਼ਤਰ ਜਿਹੜੇ ਖੇਤੀਬਾੜੀ ਵਿਕਾਸ ਅਫਸਰ ਨੇ, ਖੇਤੀਬਾੜੀ ਵਿਸਥਾਰ ਅਫਸਰ ਨੇ, ਸਾਡੇ ਖੇਤੀਬਾੜੀ ਅਫਸਰ ਨੇ ਉਹਨਾਂ ਨਾਲ ਆਪਾਂ ਸੰਪਰਕ ਕਰ ਸਕਦੇ ਹਾਂ, ਜਾਂ 1800-180-1551 ਜਿਹੜਾ ਸਾਡਾ ਟੋਲ ਫਰੀ ਨੰਬਰ ਆ ਜਿਹੜਾ ਕਿ 24 ਘੰਟੇ ਜਿਹੜਾ ਵਾ ਉਹ ਚੱਲਦਾ ਰਹਿੰਦਾ ਵਾ, ਉਸ ਤੋਂ ਵੀ ਆਪਾਂ ਜਾਣਕਾਰੀ ਜਿਹੜਾ ਉੱਥੇ ਵੀ ਜਿਹੜੇ ਸਾਡੇ ਮਾਹਰ ਬੈਠੇ ਨੇ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਰੀਜਨਲ ਖੋਜ ਕੇਂਦਰ ਨੇ, ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ, ਉਹਨਾਂ ਦੇ ਦਫ਼ਤਰਾਂ ਵਿੱਚ ਜਾ ਕੇ ਵੀ ਅਸੀਂ ਉਹਨਾਂ ਕੋਲੋਂ ਜਿਹੜੀ ਆ ਉਹ ਸਲਾਹ ਲੈ ਸਕਦੇ ਹਾਂ। ਆਪਾਂ ਇੱਥੇ ਇੱਕ ਹੋਰ ਗੱਲ ਕਰਨੀ ਹੈ ਕਿ ਆਪਾਂ ਕਿਸੇ ਵੀ ਆਂਢੀ ਗੁਆਂਢੀ ਦੇ ਕਹਿਣ 'ਤੇ ਜਾਂ ਦੁਕਾਨਦਾਰ ਦੇ ਕਹੇ 'ਤੇ ਕੋਈ ਵੀ ਆਪਾਂ ਜਿਹੜੀ ਆ ਛਿੜਕਾਅ ਨਹੀਂ ਕਰਨਾ, ਕਿਉਂਕਿ ਜਦੋਂ ਆਪਾਂ ਉਹਨਾਂ ਦੇ ਕਹਿ ਤੇ ਕਹਾਂਗੇ ਕਿ ਉਹ 2-3 ਦਿਨ ਜਿਹੜੀਆਂ ਛਿੜਕਾਅ ਵਾਲੀਆਂ ਦਵਾਈਆਂ ਜਿਹੜੀਆਂ ਨੇ ਤੁਹਾਨੂੰ ਦੇ ਦੇਣਗੇ ਅਤੇ ਫਿਰ ਉਹਦਾ ਕੋਈ ਮਸਲਾ ਹੱਲ ਨਹੀਂ ਹੁੰਦਾ। ਸੋ ਇਸ ਕਰਕੇ ਸਾਰਿਆਂ ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਜਿਹੜੀ ਸਿਫਾਰਿਸ਼ ਕੀਤੀਆਂ ਗਈਆਂ ਦਵਾਈਆਂ ਨੇ ਉਹੀ ਆਪਾਂ ਇਸ ਕੰਡਿਆਲੀ ਭੁੰਡੀ ਦੀ ਰੋਕਥਾਮ ਲਈ ਕਰੀਏ, ਨਾ ਕਿ ਆਪਾਂ ਕਿਸੇ ਦੁਕਾਨਦਾਰ ਦੇ ਜਾਂ ਕਿਸੇ ਆਪਾਂ ਆਂਢੀ ਗੁਆਂਢੀ ਦੇ ਕਹੇ ਦੇ ਅਨੁਸਾਰ ਕਰੀਏ। ਠੀਕ ਆ, ਜਿਹੜੀ ਕੋਈ ਤੁਸੀਂ ਆਪਣੀ ਖੇਤੀ ਮਾਹਰਾਂ ਤੋਂ ਸਭ ਪ੍ਰਿਸਕ੍ਰਾਈਬ ਕਰਵਾ ਕੇ ਲਿਖਾ ਕੇ ਫਿਰ ਉਹਨਾਂ ਕੋਲ ਜਿਹੜੀ ਦਵਾਈ ਲਓ ਜਿਹੜੀ ਕੀਟਨਾਸ਼ਕ ਹੈ, ਤਾਂ ਉਹਦੀ ਫਿਰ ਪ੍ਰੋਪਰ ਟੈਕਨੀਕ ਦੇ ਨਾਲ ਹੀ ਜਿਹੜਾ ਵਾ ਉਹ ਆਪਾਂ ਉਹਦਾ ਕੰਟਰੋਲ ਕਰੀਏ, ਕਿਉਂਕਿ ਦੇਖਿਆ ਗਿਆ ਕਿ ਸਾਡੀਆਂ ਸਪਰੇਅ ਟੈਕਨੀਕਾਂ ਛਿੜਕਾਅ ਤਕਨੀਕਾਂ ਨੇ ਉਹਨਾਂ ਵਿੱਚ ਅਜੇ ਵੀ ਬਹੁਤ ਸਾਰਾ ਜਿਹੜਾ ਵਾ ਉਹ ਫਾਲਟ ਆ। ਉਹ ਜਿਹੜੀ ਸਪਰੇਅ ਕਰਨ ਵਾਲੇ ਆਪਾਂ ਲੇਬਰ ਤੋਂ ਕਰਾਉਂਦੇ ਹਾਂ, ਲੇਬਰ ਜਿਹੜੀ ਆ ਉਹ 2-3 ਪੰਪ ਲਾ ਕੇ ਜਿਹੜੀ ਸਾੜ ਦਿੰਦੀ ਆ ਅਤੇ ਫਿਰ ਜਿਹੜਾ ਸਾਡਾ ਜਿਹੜਾ ਵਾ ਉਹ ਫਾਇਦਾ ਹੁੰਦੀ ਪਈ ਨੁਕਸਾਨ ਹੋ ਜਾਂਦਾ। ਸੋ ਸਮਾਜ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇਸ ਕੀੜੇ ਦੀ ਰੋਕਥਾਮ ਲਈ ਹੁਣ ਤੋਂ ਹੀ ਆਪਾਂ ਜਿਹੜਾ ਵਾ ਉਹ ਆਪਣੇ ਖੇਤ ਦਾ ਜਿਹੜਾ ਨਿਰੀਖਣ ਕਰਦੇ ਰਹੀਏ। ਖਾਸ ਕਰਕੇ ਬਾਸਮਤੀ ਦੇ ਵਾਲੇ ਜਿਹੜੇ ਕਾਸ਼ਤਕਾਰ ਨੇ, ਬਾਸਮਤੀ ਕਾਸ਼ਤਕਾਰ ਨੇ, ਉਹਨਾਂ ਨੂੰ ਇਹ ਜ਼ਰੂਰ ਚਾਹੀਦਾ ਕਿ ਆਪਣੇ ਖੇਤਾਂ ਦਾ ਜਿਹੜਾ ਵਾ ਉਹ ਦੌਰਾ ਕਰਦੇ ਰਹਿਣ। ਜੇ ਕੋਈ ਕਿਤੇ ਸਮੱਸਿਆ ਆਉਂਦੀ ਹੈ ਤਾਂ ਫਿਰ ਸਾਡਾ ਖੇਤੀ ਮਾਹਰਾਂ ਤੋਂ ਸੰਪਰਕ ਕਰਕੇ ਉਹਨਾਂ ਵੱਲੋਂ ਜੋ ਵੀ ਸਿਫਾਰਿਸ਼ ਕੀਤੀ ਜਾਂਦੀ ਆ ਉਸ ਅਨੁਸਾਰ ਹੀ ਜਿਹੜਾ ਵਾ ਉਹ ਆਪਾਂ ਇਸ ਦੀ ਰੋਕਥਾਮ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਵੀਰੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਮੇਰਾ ਖਿਆਲ ਹੈ ਕਿ ਤੁਸੀਂ ਇਹਨੂੰ ਜ਼ਰੂਰ ਸ਼ੇਅਰ ਕਰੋਗੇ, ਕਿਉਂਕਿ ਇਹ ਹੋਰ ਕਿਸਾਨਾਂ ਤੱਕ, ਵੱਧ ਤੋਂ ਵੱਧ ਕਿਸਾਨਾਂ ਤੱਕ ਬਾਸਮਤੀ ਕਾਸ਼ਤ ਕਰਨ ਤੱਕ ਪਹੁੰਚੇ ਅਤੇ ਤਾਂ ਕਿ ਉਹ ਵੀ ਜਿਹੜੀ ਆਪਣੀ ਫਸਲ ਦੇ ਵਿੱਚ ਜਿਹੜੀ ਹੈ ਰੋਕਥਾਮ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਕਰ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।